हेलो दोस्तों, साडे चैनल में तुहाडा स्वागत है। अज असी साइंस दे कुछ क्वेश्चन आंसर पार्ट 14 दे विच मैटल ते नॉन मैटल यानी कि धातां अते अधातां बारे डिस्कस करांगे। जे तुसी साडे चैनल ते पहली बार हो, चैनल नूं सबसक्राइब जरूर कर लियो ते घंटी वाला बटन जरूर दब लियो कि जदों भी असी वीडियो अपलोड करिए तुहानूं उहदी नोटिफिकेशन मिल जाए। तो दोस्तों, वीडियो नूं अपने दोस्तों मित्रां नाल वध तों वध शेयर करिया करो, लाइक करिया करो। तां दोस्तों शुरू करदे हां सब तों पहला क्वेश्चन। दोस्तों, धरती की सतह विच हेठ लिखियां विचों केड़ी एक बहुत ज़्यादा भरपूर धात है, भी केड़ी धात जिहड़ी मैटल आ उह भरपूर रूप विच है। इहदा राइट आंसर हैगा दोस्तों ऑप्शन नंबर बी, यानी कि एलूमीनियम। एलूमीनियम धरती की सतह विच पाई जाण वाली भरपूर धात है। नैक्सट क्वेश्चन है जी, केड़ी धात कमरे के तापमान ते तरल हुंदी है, भी यानी कि कीड़ी मैटल आ जिहड़ी रूम टैंपरेचर ते लिक्विड फॉर्म दे विच हुंदी है। इहदा राइट आंसर हैगा दोस्तों ऑप्शन नंबर बी, यानी कि पारा, जिहनूं कि इंग्लिश दे विच मरकरी कह दिंदे आ। इह सिल्वरी कलर दी इक अजिही धात आ जिहड़ी रूम टैंपरेचर ते लिक्विड फॉर्म दे विच हुंदी है। नैक्सट क्वेश्चन आ जांदा दोस्तों, इक तत् आ उच्च पिघलन बिंदू यानी कि हाई मेल्टिंग पॉइंट दे नाल इक मिश्रण देण लई ऑक्सीजन नाल प्रतिक्रिया करदा है, ऑक्सीजन नाल रिएक्शन करदा। मिश्रण पानी विच घुलनशील है, वो जो मिश्रण पानी विच वो किहड़ा तत् आ भी जो पानी विच घुलनशील आ ते ऑक्सीजन नाल रिएक्शन करता किरिया करता। इहदा राइट आंसर हैगा दोस्तों ऑप्शन नंबर ए, यानी कि कैल्शियम, जिहनूं आपां चूना कह दिंदे आ, कली भी कह दिंदे आ पंजाबी भाषा च, कली जां चूना कह दिंदे आ। कैल्शियम की पानी विच घुल जांदा ते इक हीट एनर्जी पैदा करता है, गर्मी। नैक्सट क्वेश्चन वल चलते हैं जी, लोहे नूं जंगाल किहड़े पानी विच लगदी है, भी जिहड़ा आयरन हुंदा उहनूं क्रोजन, जंग नूं कहिंदे क्रोजन जां जर वी कहिंदे आ, भी किहड़े पानी 'च लगदी। इहदा राइट आंसर हैगा दोस्तों ऑप्शन नंबर सी, यानी कि दोवें पानी किहड़े, सधारण अते शुद्ध पानी। सधारण पानी किहड़ा आ जांदा, अपना ऑर्डिनरी वाटर, सिंपल वाटर आ जांदा जिहड़ा, ते जिहड़ा शुद्ध पानी आ गया डिस्टिल्ड वाटर, जिहड़ा फिल्टर कीता होया वाटर। दोनों दे विच लोहे नूं जंग जां जंगाल जां इक क्रोजन लग जांदी है। नैक्सट क्वेश्चन है दोस्तों, ਕਿਹੜੀਆਂ ਧਾਤਾਂ ਨੂੰ ਖੁੱਲ੍ਹੀ ਹਵਾ ਵਿੱਚ ਰੱਖਣ 'ਤੇ ਅੱਗ ਲੱਗ ਜਾਂਦੀ ਹੈ, ਵੀ ਕਿਹੜੀਆਂ ਮੈਟਲ ਨੇ ਉਹ? ਤਾਂ ਇਹਦਾ ਰਾਈਟ ਆਂਸਰ ਹੈਗਾ ਦੋਸਤੋ ਆਪਸ਼ਨ ਨੰਬਰ ਡੀ, ਯਾਨੀ ਕਿ ਆਪਸ਼ਨ ਏ ਅਤੇ ਬੀ, ਪੋਟਾਸ਼ੀਅਮ ਅਤੇ ਸੋਡੀਅਮ। ਇਹ ਧਾਤਾਂ ਨੂੰ ਜਿਹੜੇ ਅੱਗ ਆ, ਇਹ ਵੀ ਨਹੀਂ ਹੈਗਾ ਵੀ ਨੋਰਮਲ ਡਰਾਈ ਏਅਰ ਦੇ ਵਿੱਚ ਲੱਗ ਜਾਂਦੀ ਹੈ, ਐਕਚੁਅਲ ਦੇ ਵਿੱਚ ਇਹਨਾਂ ਨੂੰ ਅੱਗ ਲੱਗਦੀ ਹੈ ਪਾਣੀ ਕਰਕੇ, ਕਿਉਂਕਿ ਹਵਾ ਦੇ ਵਿੱਚ ਮੋਇਸਚਰ ਹੁੰਦਾ, ਪਾਣੀ ਹੁੰਦਾ, ਇਸ ਕਰਕੇ ਇਹਨਾਂ ਨੂੰ ਅੱਗ ਲੱਗ ਜਾਂਦੀ। ਇਸ ਲਈ ਇਹਨਾਂ ਨੂੰ ਜਿਹੜਾ ਕੈਰੋਸੀਨ ਦੇ ਤੇਲ ਦੇ ਅੰਡਰ ਸਟੋਰ ਕੀਤਾ ਜਾਂਦਾ ਹੈ। ਨੈਕਸਟ ਕੁਐਸਚਨ ਹੈ ਦੋਸਤੋ, ਕਿਹੜੀ ਅਧਾਤ, ਯਾਨੀ ਕਿ ਇੱਥੇ ਅਧਾਤ ਦੀ ਗੱਲ ਕੀਤੀ ਹੈ, ਨੋਨ ਮੈਟਲ, ਅੱਗ ਫੜਦੀ ਹੈ ਜੇ ਹਵਾ ਦੇ ਸੰਪਰਕ ਵਿੱਚ ਆਵੇ? ਇਹਦਾ ਰਾਈਟ ਆਂਸਰ ਹੈਗਾ ਦੋਸਤੋ ਆਪਸ਼ਨ ਨੰਬਰ ਬੀ, ਯਾਨੀ ਕਿ ਫਾਸਫੋਰਸ। ਫਾਸਫੋਰਸ ਇੱਕ ਅਜਿਹੀ ਅਧਾਤ ਹੈ, ਨੋਨ ਮੈਟਲ, ਜਿਹੜੀ ਹਵਾ ਦੇ ਸੰਪਰਕ ਵਿੱਚ ਆਉਣ 'ਤੇ ਅੱਗ ਫੜ ਲੈਂਦੀ, ਇਸ ਕਰਕੇ ਇਸ ਨੂੰ ਪਾਣੀ ਦੇ ਵਿੱਚ, ਪਾਣੀ ਦੇ ਅੰਡਰ ਸਟੋਰ ਕੀਤਾ ਜਾਂਦਾ ਹੈ। ਨੈਕਸਟ ਕੁਐਸਚਨ ਹੈ ਜੀ, ਕਿਹੜੀ ਧਾਤ ਸਭ ਤੋਂ ਘੱਟ ਕਿਰਿਆਸ਼ੀਲ ਹੈ? ਕਿਰਿਆਸ਼ੀਲ ਦਾ ਮਤਲਬ ਰਿਐਕਸ਼ਨ ਨਹੀਂ ਕਰਦੀ ਕਿਸੇ ਪਾਰਟੀਕਲ, ਕਿਸੇ ਪਾਣੀ ਨਾਲ, ਹਵਾ ਨਾਲ ਜਾਂ ਕਿਸੇ ਹੋਰ ਧਾਤ ਨਾਲ ਰਿਐਕਸ਼ਨ ਨਹੀਂ ਕਰਦੀ। ਉਹਦਾ ਰਾਈਟ ਆਂਸਰ ਹੈਗਾ ਦੋਸਤੋ ਆਪਸ਼ਨ ਨੰਬਰ ਏ, ਯਾਨੀ ਕਿ ਸੋਨਾ। ਸੋਨਾ ਜਿਹੜਾ ਨੋਨ ਰਿਐਕਟਿਵ ਆ ਗਿਆ, ਜਿਵੇਂ ਲੋਹੇ ਨੂੰ ਜਰ ਲੱਗ ਜਾਂਦੀ ਆ, ਤਾਂਬੇ ਦੇ ਉੱਪਰ ਗ੍ਰੀਨ ਗ੍ਰੀਨ ਟਾਈਪ ਦੀ ਇੱਕ ਲੇਅਰ ਬਣ ਜਾਂਦੀ ਆ, ਉਹ ਰਿਐਕਸ਼ਨ ਕਰਦੀਆਂ ਧਾਤਾਂ, ਹਵਾ ਨਾਲ ਲਾ ਲਓ, ਪਾਣੀ ਨਾਲ ਰਿਐਕਸ਼ਨ ਕਰਦੀਆਂ, ਪਰ ਸੋਨੇ ਦੇ ਉੱਤੇ ਬਹੁਤ ਘੱਟ ਚਾਂਸ ਦਿੰਦੇ, ਸੋਨਾ ਘੱਟ ਕਿਰਿਆਸ਼ੀਲ ਆ ਗਿਆ, ਕਿਸੇ ਵੀ ਚੀਜ਼ ਨਾਲ ਉਹ ਰਿਐਕਸ਼ਨ ਨਹੀਂ ਕਰਦਾ। ਨੈਕਸਟ ਕੁਐਸਚਨ ਹੈ ਜੀ, ਨਿਮਨ ਲਿਖਤ ਵਿੱਚੋਂ ਕਿਹੜੀਆਂ ਧਾਤਾਂ ਸੁਤੰਤਰ ਅਵਸਥਾ ਵਿੱਚ ਮੌਜੂਦ ਹਨ? ਸੁਤੰਤਰ ਦਾ ਮਤਲਬ ਫਰੀ ਸਟੇਟ ਦੇ ਵਿੱਚ। ਤਾਂ ਇਹਦਾ ਰਾਈਟ ਆਂਸਰ ਹੈਗਾ ਦੋਸਤੋ ਆਪਸ਼ਨ ਨੰਬਰ ਡੀ, ਯਾਨੀ ਕਿ ਉਪਰੋਕਤ ਸਾਰੇ, ਸੋਨਾ, ਚਾਂਦੀ, ਤਾਂਬਾ, ਇੱਕ ਦੋ ਹੋਰ ਵੀ ਹੈਗਾ ਜਿਵੇਂ ਪਲੈਟੀਨਮ, ਪਾਰਾ, ਮਰਕਰੀ ਹੋ ਗਈ, ਉਹ ਵੀ ਇਹ ਸੁਤੰਤਰ ਅਵਸਥਾ ਵਿੱਚ ਮਿਲਣੀਆਂ। ਸੁਤੰਤਰ ਦਾ ਮਤਲਬ ਵੀ ਇਹ ਕਿਰਿਆਸ਼ੀਲ ਨਹੀਂ ਹੁੰਦੀਆਂ, ਕਿਰਿਆਸ਼ੀਲ ਨਾ ਹੋਣ ਕਰਕੇ ਵੀ ਇਹ ਕਿਸੇ ਨਾਲ ਰਿਐਕਸ਼ਨ ਨਹੀਂ ਕਰਦੀਆਂ, ਤਾਂ ਕਰਕੇ ਇਹ ਕਿਸੇ ਨਾਲ ਮਿਸ਼ਰਿਤ ਧਾਤ ਨਹੀਂ ਬਣਾਉਂਦੀਆਂ, ਕਿਉਂਕਿ ਜੇ ਮਿਸ਼ਰਿਤ ਧਾਤ, ਜਿਹਨੂੰ ਅਲੋਏ ਕਹਿੰਦੇ ਹਾਂ, ਜੇ ਮਿਸ਼ਰਿਤ ਧਾਤ ਹੋਊਗੀ ਤਾਂ ਇਹਦਾ ਮਤਲਬ ਉਹ ਸੁਤੰਤਰ ਰੂਪ 'ਚ ਨਹੀਂ ਮਿਲੀ, ਉਹਨੂੰ ਆਪਾਂ ਜਦੋਂ ਕੱਢਾਂਗੇ ਉਹਨੂੰ ਮਿਸ਼ਰਿਤ ਧਾਤ ਨੂੰ ਅਲੱਗ ਅਲੱਗ ਕਰਨਾ ਪਊਗਾ, ਤਾਂ ਉਹ ਤਾਂ ਹੋ ਗਈ ਮਿਸ਼ਰਿਤ ਧਾਤ। ਪਰ ਇਹ ਹੈ ਜਿਹੜੀਆਂ ਤਿੰਨੇ ਤੁਹਾਨੂੰ ਦੱਸੀਆਂ, ਇਹ
ਫਰੀ ਸਟੇਟ ਦੇ ਵਿੱਚ ਮਿਲਦੀਆਂ, ਜਿਵੇਂ ਹੁੰਦੀਆਂ ਉਵੇਂ ਪਈਆਂ ਹੁੰਦੀਆਂ ਬਿਨਾਂ ਰਿਐਕਸ਼ਨ ਤੋਂ, ਕਿਉਂਕਿ ਰਿਐਕਸ਼ਨ ਨਹੀਂ ਕਰਦੀਆਂ ਤਾਂ ਇਹ ਫਰੀ ਸਟੇਟ ਦੇ ਵਿੱਚ ਆਪਾਂ ਨੂੰ ਮਿਲ ਜਾਂਦੀਆਂ ਨੇ। ਨੈਕਸਟ ਕੁਐਸਚਨ ਵੱਲ ਜਾਂਦੇ ਹਾਂ ਜੀ, ਪਿੱਤਲ ਕਿਸ ਦੀ ਮਿਸ਼ਰਤ ਧਾਤ ਹੈ? ਵੀ ਪਿੱਤਲ ਕਿਹੜੀ ਕਿਹੜੀ ਧਾਤ ਤੋਂ ਮਿਲ ਕੇ ਬਣਦਾ ਹੈ? ਪਿੱਤਲ ਜਿਹਨੂੰ ਕਿ ਆਪਾਂ ਇੰਗਲਿਸ਼ ਦੇ ਵਿੱਚ ਬਰਾਸ ਕਹਿੰਦੇ ਹਾਂ, BRASS, ਬਰਾਸ, ਤਾਂ ਇਹਦਾ ਰਾਈਟ ਆਂਸਰ ਹੈਗਾ ਦੋਸਤੋ ਆਪਸ਼ਨ ਨੰਬਰ ਡੀ, ਯਾਨੀ ਤਾਂਬਾ ਅਤੇ ਜ਼ਿੰਕ। ਪਿੱਤਲ ਆ ਜਿਹੜਾ ਤਾਂਬਾ ਅਤੇ ਜ਼ਿੰਕ ਦੀ ਮਿਸ਼ਰਤ ਧਾਤ ਹੈ, ਅਲੋਏ ਆ, ਆਪਾਂ ਕਹਿੰਦੇ ਹਾਂ ਵੀ ਤਾਂਬਾ ਅਤੇ ਜ਼ਿੰਕ ਦੀ ਅਲੋਏ ਆ ਪਿੱਤਲ। ਇਹ ਖਾਸ ਪਰਪਜ ਵਾਸਤੇ, ਕਈ ਧਾਤਾਂ ਦਾ ਖਾਸ ਪਰਪਜ ਵਾਸਤੇ ਇਹਨਾਂ ਨੂੰ ਮਿਸ਼ਰਤ ਧਾਤ ਬਣਾਇਆ ਜਾਂਦਾ ਕਿਸੇ ਸਪੈਸ਼ਲ ਕੰਮ ਦੇ ਲਈ। ਤਾਂ ਦੋਸਤੋ ਅੱਜ ਲਈ ਇੰਨਾ ਹੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਅਤੇ ਜੇ ਸਾਡੇ ਚੈਨਲ 'ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਲਿਓ, ਤਾਂ ਕਿ ਜਦੋਂ ਵੀ ਅਸੀਂ ਵੀਡੀਓ ਪਾਈਏ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।